ਪਾਕ ਸੀ ਖੁੱਲਿਆਂ ਫਿਜ਼ਾਵਾਂ ਵਿੱਚ ਜੀ, ਕਾਸ਼ ਕਿਤੇ ਮਿਲ ਜਾਵੇ ਰਾਵਾਂ ਵਿੱਚ ਜੀ। ਰੱਬ ਸੀ ਉਹ ਮੇਰੀਆਂ ਨਿਗਾਹਾਂ ਵਿੱਚ ਜੀ, ਬਣ ਕਿਸੇ ਚੰਨ ਦੀ ਹੂਰ ਹੋਣੀ ਐ। ਬੈਠੀ ਕਿੱਥੇ ਬਾਦਲਾਂ ਤੋਂ ਦੂਰ ਹੋਣੀ ਐ, ਮੇਰੇ ਵਾਂਗੂ ਵੀ ਮਜਬੂਰ ਹੋਣੀ ਐ। ਸੁਣਦੀ ਤਾਂ ਗੱਲ ਵੀ ਜ਼ਰੂਰ ਹੋਣੀ ਐ, ਸੁਣਦੀ ਤਾਂ ਗੱਲ ਵੀ ਜ਼ਰੂਰ ਹੋਣੀ ਐ। ਪੱਥਰਾਂ ਦੇ ਵਿੱਚ ਜਿਵੇਂ ਫੁੱਲ ਉੱਗਦੇ, ਅੱਜ ਕੱਲ੍ਹ ਸਾਥ ਯਾਰ ਕਿੱਥੇ ਪੁੱਗਦੇ। ਆਪਾਂ ਵੀ ਤਾਂ ਰਾਹੀ ਇਸ ਕਲਯੁੱਗ ਦੇ, ਕੱਢਦੀ ਉਹ ਮੇਰਾ ਵੀ ਕਸੂਰ ਹੋਣੀ ਐ। ਦੇਖੀਆਂ ਨਾ ਮੁੜ ਕੇ ਦੁਆਵਾਂ ਦਿੱਤੀਆਂ, ਰੱਬ ਜਾਣੇ ਕਿੰਨਾ ਨੇ ਸਲਾਵਾਂ ਦਿੱਤੀਆਂ। ਬੀਤੀਆਂ ਚੋਂ ਬਸ ਮੇਰੇ ਨਾਲ ਬੀਤੀਆਂ ਸੁਪਨੇ।